صلواتك عليه وعلى آبائه في هذه الساعة وفي كل ساعة من ساعات الليل والنهار وليا وحافظا وقائدا وناصرا ودليلا حتى تسكنه أرزاقا طوعا وتمتعه فيها طويلا يا رب محمد وآل محمد صل على محمد وآل محمد وأجل فرجا خلوص محنت صفحات چھائی اساں ذاتی دی پڑھائی مرشدات قبول منظور ذکر دا صدقہ جو جو مومنین مومنات بیمار مولا شفائے کام عطا میرے مولا جو بے اولاد ہیں اولاد نارینہ عطا میرے مولا جو بے رزق ہیں رزق عطا میرے مولا ساڈے سارے دے صغیرہ و کبیرہ گناہ حقیقی بادشاہ دا جلد ظہور انہ ساریاں دعاواں دی قبولیت واسطے بلند صلوات وسدے رہن یا علی کہن والے وہ جائیں وسن وہ گھر وسن جتھے پنجا بارہ چودہ کا ذکر نظر ان کی رخ باطل پہ جمی ہوتی ہے نظر ان کی رخ باطل پہ جمی ہوتی ہے اور ہجر یار میں پلکوں پہ نمی ہوتی ہے نظر ان کی رخ باطل پہ جمی ہوتی ہے ہجر یار میں پلکوں پہ نمی ہوتی ہے ہاں وہی ہوتے ہیں زیادہ میرے مولا کے خلاف خون میں جن کے شرافت کی کمی ہوتی ہے زیادہ میرے مولا کے خلاف خون میں جن کے شرافت کی بزرگاں دے چار مصرے سامنے آ گئے درجات بلند ہون استاد محترم عاشق حسین پیر صاحب وہ پڑھتے ہوندے ہیں کہ عدم میں غاصبوں کا کچھ اثاثہ دیکھ تو آئیں عدم میں غاصبوں کا کچھ اثاثہ دیکھ تو آئیں علی کے بغض کا کیا ہے خلاصہ دیکھ تو آئیں علی کے بغض کا کیا ہے خلاصہ دیکھ تو آئیں اور ہمیں بھی بھیج دے یارب ذرا دوزخ کے پھاٹک تک علی سے جلنے والوں کا تماشا
أعوذ بالله من الشيطان الرجيم بسم الله الرحمن الرحيم الحمد لله الذي نجوى مالك الملك ودبره تدبيرا صلوا اشرف الانبیاء الرسول المسدد والمصطفى المجد والمحمود الامام سيدنا والنبينا والشفيع ذنوبنا وطبيب قلوبنا ابي القاسم الذي كان داعيا الى الله باذنه وسراج منيرا اما بعد فقد قال الله تعالى في محكم كتاب المجيد بسم الله الرحمن الرحيم يا ايها الذين كلها وكنوا مع الصادقين يا علي يا علي سونا اس واسطے کوشش کرنا سونا کر یا علی تیرا یا علی تیرا یا علی تیرا حسینہ بھلا لگتا ہے یا علی تیرا حسینہ بھلا لگتا ہے تیری نسبت سے یہ اسلام بھلا لگتا تیری نسبت سے یہ اسلام بھلا لگتا ہے لوگ کہتے ہیں تیرے عشق میں کافر مجھ کو اور میرے دل کو یہ الزام بھلا لگتا Oh!
हसीना भला लगता है तेरी निस्बत से ये इस्लाम भला लगता है। लोग कहते हैं तेरे इश्क में काफिर मुझको और मेरे दिल को ये इल्जाम भला। इमाम हुसैन तुम सलामत रखें, मौला बानियान दी तौफीक कहते इजाफा फरमा, जितने हाजरी ने महफिल हाजरी ने मजलिस मेरे मौला मेरे समेत सब दे मौला सगीरा और कबीरा गुनाह माफ। एक नज़म नवीद अब्बास नवीद फैसला इबादत समझदा जिंदा लिखिया हो नाम च उन्हें लिखा है फलक नशी ने दिया वो कमाल मट्टी को फलक नशीन दिया हो कमाल मट्टी को फलक नशीन दिया हो कमाल मट्टी को शिफा बना गया जहरा कलाल। आय हाय बस कोशिश करनी है नाल साथ देना। बस देखो मेरा ख्याल रोज इतने कैमरे लगते हैं मोबाइल च भी सुन दे रिकॉर्डिंग होंगी है। मेरा ख्याल है कि मैं आज पंजवीं मजलिस इतने पढ़ता पे हूँ तक मेरा ख्याल मैं तो नहीं आख्या तुम तवज्जो हालांकि कोई मायूब नहीं है जाकरी हिस्सा है करना पड़ता सज्जे खब्बे इधर उधर मैं इन चीज़ों का सहारा ही नहीं लगा जिमें मैं ईमानदारी नाल पढ़ता पिया फिर मोमन भी चाहिए ईमानदारी बिस्मिल्लाह करा मैं जरूरत ही ना पड़े थकना नहीं है। मेरा ख्याल मिसम भाई अली कासम भाई ने हुक्म भी दिता कि कोशिश करनी है कि अगे भी पढ़ना है। अशरे की गल कर रहे हैं कि आइंदा भी हो सकता है इंशाल्लाह हो सकता नहीं बल्कि हो गया इंशाल्लाह कि मौला जो मंजूर लैन जाने जिथे जिथे नौकरियां लगिया होंगे मैं ऐलान कर दिता है। मेरा ख्याल बंदे खुश नहीं हो ना पढ़ो उसमें लग रहा फलक नशी ने दिया वो कमाल मट्टी को शिफा बना गया जहरा कलाल मट्टी को शिफा बना ये जानती हम लोग भू
तुरा भी है ये जानती है कि हम लोग तुरा भी है पड़ेगा रखना हमारा ख्याल मट्टी को फलक नशी ने दिया वो कमाल मट्टी को शिफा बना गया जहरा का लाल मट्टी को ये जानती है कि हम लोग बूतुरा भी हैं पड़ेगा रखना हमारा ख्याल मट्टी को। बहुत प्यारा शेर आ गया। अजब नहीं के तू खाके शिफा का मुनकिर है, कोई अजीब नहीं है, अजब नहीं, अजब नहीं के तू खाके शिफा का मुनकिर है, हराम कैसे करे मस हलाल मट्टी को। हराम कैसे करे मस हलाल, अजब नहीं कि तू खाके शिफा का मुनकिर है, हराम कैसे करे मस हलाल। मट्टी को रदीफ है। लो बड़े बड़े तुसा शेर सुने, खसूसन ए शेर दे विच जिहड़ा आया ना मट्टी को, नवीद भाई ने क्या खूबसूरत लिया। मट्टी को तौजी दी तशरीह दी जरूरत ही नहीं। कहा जुबैदा ने जन्नत की भीख दे मुझको, मलंग कहने लगा ले संभाल कर दिए। हक निभाना मेरे हुसैन का है हर जमाना, मेरे हुसैन का है हर जमाना, मेरे हुसैन का है हर जमाना, हर जमाना मेरे हुसैन का है, हर जमाना मेरे हुसैन का है, हर जमाना मेरे हुसैन का है, हर जमाना मेरे। असली बड़े खुश नसीब हैं, मैं कला नहीं, हर सारे ऐसा खुश नसीब हैं। रीजन वजह क्यों खुश नसीबा हर जमाना, ऐसा क्यों खुश नसीबा? हाँ भाई, हुसैन का है मेरे घर में चराग जल
जमाना मेरे हुसैन का है, हर जमाना मेरे शेर से शेर पर्दा सम है, दो चार शेर हर जमाना मेरे हाँ भाई जिसकी हुसैन का है, जिसकी खातिर ये कायनात बने, जिसकी खातिर ये कायनात बने, बस वो नाना मेरे हुसैन का है। जियो हर जमा बिस्मिल अल्लाह हु अकबर या रसूल अल्लाह हर जमाना हुसैन का है, हर जमाना मेरे हुसैन का है, हर जमाना जेड़े पहले नहीं पढ़े हुसैन का है, नारा लाना हर जमाना रात से मेरे हुसैन का है, रात से दिन जो ये निकल हर जमाना मेरे हुसैन का है, हर जमाना मेरे हुसैन है, हर जमाना मेरे हुसैन का है, हर जमाना मेरे हुसैन का है, जिसको काबा ये लोग कहते हैं, हफ्तियां दा काम नहीं हफ्तियां दा काम नहीं सालां बाद इंज दे शेर आंदे न हर जमाना मेरे हुसैन मैं क्या सालां बाद इंज दे शेर आंदे हर जमाना जेड़ा जनाब दी नजर करन लगा कदरदानां च पढ़ रहे हैं हुसैन का है हर जमाना मेरे हुसैन का है हर जमाना मेरे जिस जगह हुसैन का है जिस जगह हो बनाए जाते हैं जिस जगह हो बनाए जाते हैं कारखाना मेरे हुसैन का है हर जमाना मेरे हुसैन का है यही चिराग जलेंगे तो रोशनी होगी मेरे हुसैन का है हर जमाना आखिरी शेर इसके सीधे का है हर
ہر زمانہ جڑا بندہ ہے سمجھدا کہ رزق امام حسین دی جُتی تھلے ہر زمانہ وہ چپ نہیں کر سکتا حسین نے کہا ہے آج جو کچھ بیٹھنے اجاز بھائی انہوں دا بھی ایک حکم پورا کر دیا اے اجاز بھائی دا حکم میں چلو وہ بھی میں پورا کر دیا زر نہ دولت جو مل گیا کافی ہے زر نہ دولت جو مل گیا کافی ہے زر نہ دولت جو مل گیا کافی ہے زر نہ دولت جو مل ساکوں ہے دردی بس ولا کافی ہے سلامت رہو بستے رہو زر نہ دولت جو مل گیا کافی ہے ساکوں ہے دردی بس ولا کافی ہے کافی ہے بار بار آسی کافی ہے شیر چ ویکھنا کافی ہے کیڈا خوبصورت آئے نیاز مولا ممبر تے کھلو کے آدھا جنت نہیں چاہی دی بندے آکھ سدن عجیب بندہ ہے بندے نمازاں پڑھ دن روزے حج زکات جو بھی نیک عمل لالچ جنت ہے پہلا بندہ ممبر تے آدھا کھڑے جنت نہیں چاہی دی کوئی سوال کر سکتا غلام عباس کیوں جنت نہیں چاہی دی تے میں جڑی جواب وچ تواڈے تک گل پہنچاونا چاہنا شیر ملازا کیوں بھائی خلد بری کی شہ ذکر علی دے بدلے پاگل علی دے ویکھے جنتا وچ دے پھر دے خلد بری کی شہ ذکر علی دے بدلے پاگل علی دے ویکھے جلدا وچ دے پھر دے خلد بری کی شہ ذکر علی دے بدلے پاگل علی دے ویکھے جلدا وچ دے پھر دے ہرگز نہیں دنیا تے جنت دی طلب ذکر ہے در دا بس مزا کافی ہے ذکر ہور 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 دا بس مزا کافی ہے ذکر ہے در دا بس مزا کافی ہے ساکو جنت نہیں کربلا کافی ہے سلامت رہو وستے رہو بڑا پیارا ایک شیر ہو اس قصیدے دا جناب پانچ تن پاک موبائل وچ پہنچن پادریاں مندر ویکھ
करीब आके हाथ जोड़ के अदन अल्लाह दा सोना नबी वापस तुरवन जजिया देने। असा मुबाहला नहीं करना, सरकार फरमाया अगर मुबाला नहीं करना है तो फिर मैदान चाहे क्यों। उस वेले पादरी सारे ईसाई हाथ जोड़ के गल करी आ देन, इस गल दी माफी मांग दे ईसा दे सब ईसाई, मरियम दी आजादी जेड़ी है टुर के आई, इस गल दी माफी मांग दे ईसा दे सब ईसाई, मरियम दी आजादी टुर के आई, आका ते नौकरां दा हुंदा जोड़ नहीं मिल जावे ते ए बस सिला काफी है, मिल जावे ते केड़ा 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 सिला काफी है, मिल जावे ते ए बस सिला काफी है, मिल जावे ते बस सिला काफी है, साकू सहारा दे बस दुआ काफी पाकिस्तान दे शहरा चो लाहौर दिशान न्यारी, बोल पाकिस्तान दे शहरा चो लाहौर दिशान न्यारी, कुल पाकिस्तान दे शहरा चो लाहौर दिशान न्यारी, कुल पाकिस्तान दे शहरा चो लाहौर दिशान न्यारी, कुल पाकिस्तान दे शहरा चो लाहौर। काफी बंदे सोचते उस गुलाम अब्बास आप लाहौर रहा है, तारीफ शुरू कर दी अपने लाहौर में। नहीं मेरा वीर, मेरे बुजुर्गो, मेरे भाइयों, एक राज है पाकिस्तान दे शहरा चो लाहौर दिशान न्यारी, कुल पाकिस्तान दे शहरा चो लाहौर दिशान न्यारी, ओथे वसदी है सैन रुकैया, ओथे वसदी है सैन रुकैया, कर देन लोग जवारी, वक्त मिले लाहौर भी आओ। जिंदगी बड़ी मसरूफ है, सारा साल ना जा सको कोई गल नहीं, लेकिन जड़ी जिलहज वाली ईद है ईद ते जरूर जाया करो। जिथे भी मजमून पढ़ा मिन्नत करदा रहना, वक्त मिले लाहौर भी आओ, उजड़ी सैन को जा परचाओ, सब तो पहला ए उजड़ी ए वीर तो ले रोंदी नहीं, सब तो पहला ए उजड़ी ए वीर तो ले रोंदी रही है, करके मुंह कूफे दे पासे पुत्रां दा राह दे दी रही है, करके मुंह कूफे दे पासे पुत्रां दा राह दे दी रही है, सिख दी टुर गई दुनिया तो है, सिख दी टुर गई दुनिया तो नहीं पुत्र मिले इक वारी, संभले दिए चोले पुत्रां दे गाजी दी भैन प्यारी। जिंदगी बड़ी मसरूफ है, बस बेटा बस, जिंदगी बड़ी मसरूफ है, ना जगो ना जा सको सारा साल, मिन्नत करदा पिया जिलहज जरूर जाया करो।
ਇੱਕ ਮਿੰਨਤ ਹੋਰ ਵੀ ਕਰੇ ਸਾਂ ਜੱਡਾ ਕਿਸਮਤ ਨਾਲ ਲਾਹੌਰ ਆਵੇ ਘਿਨਿਆ ਵੇ ਧੀਆਂ ਨਾਲ ਉਹ ਵੀ ਪੁਰਸਾ ਡੇ ਸਣ ਸੈਣ ਆਪਣੀ ਤੂੰ ਨਾਲੇ ਪੁੱਛ ਸਣ ਸਫ਼ਰ ਦਾ ਪੁੱਛ ਸਾਲ ਸਫ਼ਰ ਦਾ ਕਿਵੇਂ ਮੰਜ਼ਲ ਸੋਕ ਤੇ ਈਦ ਕੀਤੀ ਐ ਲਜਪਾਲ ਦੀ ਧੀ ਲਜਪਾਲੇ ਉੱਠ ਜਲ ਪਰ ਚਾਵਣੀ ਉਹਨਾਂ ਪੁੱਤਰਾਂ ਦੀ ਜਿਹੜੇ ਕੁਸ ਗਏ ਜ਼ੁਲਮ ਦੇ ਇਹ ਮਿੰਨਤ ਕੀਤੀ ਹੈ ਆਪਣੇ ਬਜ਼ੁਰਗਾਂ ਅੱਗੇ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਕਿਵੇਂ ਮੰਜ਼ਲ ਸੋਤ ਈਦ ਕੀਤੀ ਐ ਲਜਪਾਲ ਦੀਦੀ ਲਜਪਾਲੇ ਉੱਠ ਜਲ ਪਰ ਚਾਵਣੀ ਉਹਨਾਂ ਪੁੱਤਰਾਂ ਦੀ ਜਿਹੜੇ ਕੁਸ ਗਏ ਜ਼ੁਲਮ ਦੇ ਮੈਂ ਅੱਗੇ ਬਜ਼ੁਰਗਾਂ ਨੂੰ ਦੱਸਿੰਦਾ ਪਿਆ ਕਿ ਕਮ ਅਜ਼ ਕਮ 5 ਤੋਂ 6 ਸਾਲ ਤੋਂ ਮੈਂ ਨੌ ਜ਼ਿਲਾਜ ਮਜਲਿਸ ਨਹੀਂ ਸਿਰਫ ਬੀਬੀ ਪਾਕ ਨੂੰ ਪੁਰਸੇ ਵਾਸਤੇ ਦਿਨ ਰੱਖੇ ਹੋਏ ਪੂਰੇ ਪਾਕਿਸਤਾਨ ਵਿੱਚੋਂ ਪੂਰੇ ਪਾਕਿਸਤਾਨ ਦੇ ਨਾਮ ਨੋਹਾ ਖਾਨ ਜ਼ਾਕਰੀ ਸੰਗਤਾਂ ਮਾਤਮੀ ਸੰਗਤਾਂ ਸਾਰੀਆਂ ਦਰਬਾਰ ਤਸ਼ਰੀਫ ਲੈ ਕੇ ਆਉਂਦੇ ਅਕਸਰ ਇਹੋ ਜਿਹੇ ਮੰਜ਼ਰ ਵੇਖੀ ਦੇ ਗਲਬਨ ਜੰਗ ਦੀ ਤਰਫੋਂ ਕੋਈ ਕਾਫਲਾ ਆਇਆ ਸਹੀ ਆਜ਼ਾਦੀਆਂ ਦਾ ਜਿਹੜੇ ਵੇਲੇ ਸਹੀ ਆਜ਼ਾਦੀਆਂ ਦਾ ਕਾਫਲਾ ਪਾਕ ਸੈਨ ਦੇ ਬਾਜ਼ਾਰ 'ਚ ਦਾਖਲ ਹੋਇਆ ਸਹੀ ਆਜ਼ਾਦੀਆਂ ਵਾਲ ਖੋਲੇ ਸਰਾਂ ਦਾ ਪੁਰਸਾ ਕਰਦੀ ਹੋਈਆਂ ਦਰਬਾਰ ਦੇ ਪਾਸੇ ਰਵਾਨਾ ਹੋਈਆਂ ਬਾਜ਼ਾਰ ਦੇ ਲੋਕ ਦੁਕਾਨਾਂ ਤੇ ਬਹਿ ਕੇ ਹੱਸਦੇ ਆ ਇੱਕ ਜ਼ਈਫਾ ਸਹੀ ਆਜ਼ਾਦੀ ਉੱਚਾ ਰੋ ਕੇ ਆਦੀ ਹੈ ਹੱਸੋ ਜ਼ਰੂਰ ਪੱਥਰ ਵੀ ਮਾਰੋ ਮੂੰਹ ਤੇ ਮਾਤਮ ਕਰਦੀਆਂ ਹੋਈਆਂ ਸਰਾਂ ਦਾ ਪੁਰਸਾ ਕਰਦੀਆਂ ਹੋਈਆਂ ਸਹਿਣ ਦੇ ਦਰਬਾਰ ਪਹੁੰਚੀਆਂ ਜ਼ਈਫਾ ਸਹੀ ਆਜ਼ਾਦੀ ਅੱਗੇ ਵਧੀਏ ਪਵਾਂਦੀ ਵਾਲੇ ਪਾਸੇ ਖਲੋ ਕੇ ਹੱਥ ਜੋੜ ਕੇ ਆਦੀਏ ਸਹਿਣ ਅਸਾਂ ਜੰਗ ਤੋਂ ਆਈਆਂ ਵਰ ਸਾਡੇ ਨਾਲ ਫਿਰਾ ਸਾਡੇ ਨਾਲ ਜਿੱਥਾਂ ਸਾਡਾ ਦਿਲ ਕੀਤਾ ਹੈ ਖਾਣਾ ਖਾਧਾ ਹੈ ਬਸ ਰੋ ਕੇ ਚਾਹ ਪੀਣੀਆਂ ਸਾਈ ਕੱਢਦੀਆਂ ਆਈਆਂ ਲੇਕਿਨ ਤੇਰੀ ਇੱਜ਼ਤ ਦੀ ਕਸਮ ਹੈ ਲਾਹੌਰ ਤਾਈ ਆਉਂਦੀਆਂ ਥੱਕ ਪਈਆਂ ਅੱਲਾ ਜਾਣੇ ਤੂੰ ਕਿਵੇਂ ਲਾਹੌਰ ਆਈ ਹੈ ਇਹ ਜ਼ਈਫਾ ਸਹੀ ਆਜ਼ਾਦੀ ਮੂੰਹ ਤੇ ਮਾਤਮ ਕਰਕੇ ਆਦੀ ਹਾਵੇਂ ਥੱਕੀ ਹੋਈ ਸ਼ਾਮ ਦੇ ਸਫ਼ਰਾਂ ਦੀ ਬਹੁਤ ਸਬਰ ਅਜੀਬ ਦਿਖਾਏ ਨੀ ਯਸਰਬ ਤੋਂ ਗਿਣ ਕੇ ਲਾਹੌਰ ਤੋੜੀ ਬਹੁ ਔਖੇ ਵਕਤ ਸਦਕੇ ਜਿਹੜਾ ਚੰਨ ਅਕਬਰ ਦੀ ਸ਼ਾਦੀ ਤੇ ਛੇ ਬਜੜੇ ਵੇਲ ਕਰਾਏ ਨੀ ਸਾਕੂ ਨਾਮ ਅਬਾਸ ਦੇ ਡਸ ਮਖਦੂਮ ਕਦਾ ਮਿਲਣ ਲਾਹੌਰ ਵੀ ਕੱਲ ਜਿੱਥੋਂ ਮੈਂ ਛੋੜਿਆ ਸੀ ਉਸ ਤੋਂ ਥੋੜ੍ਹਾ ਜਿਹਾ ਅੱਗੇ ਕੱਲ ਜਾਂਦੇ ਮੁਸਲਿਮ ਬਿਨ ਅਕੀਲ ਦੀ ਸ਼ਹਾਦਤ ਦੇ ਦੋ ਜੁਮਲੇ ਪੜ੍ਹਨ ਅੱਜ ਜੋੜੀ ਦੇ ਮੁਤਲਕ ਥੋੜ੍ਹਾ ਜਿਹਾ ਬਸ ਬਜ਼ੁਰਗਾਂ ਦੇ ਵਹਿਣ ਤੱਕ ਲੈ ਜਾਣਾ
ਬਜ਼ੁਰਗਾਂ ਦੇ ਅੰਦਾਜ਼ 'ਚ ਲਿਖਿਆ, ਮੈਂ ਆਪ ਹੀ ਵਹਿਣ, ਬਸ ਬਜ਼ੁਰਗਾਂ ਦੇ ਅੰਦਾਜ਼ 'ਚ ਲਿਖਿਆ ਜਿਵੇਂ ਬਜ਼ੁਰਗ ਲਿਖਦੇ ਹੁੰਦੇ ਹਨ। ਤਵੀਲ ਮਜ਼ਮੂਨ ਇੱਥੋਂ ਸ਼ੁਰੂ ਕਰ ਲੈਂਦੇ ਹਾਂ। ਪਿਓ ਦੀ ਸ਼ਹਾਦਤ ਦੇ ਬਾਅਦ ਦੋਵੇਂ ਬੱਚੇ ਕੈਦ ਹੋ ਗਏ, ਇਸ ਤੋਂ ਐਸਨ ਤਰੀਕੇ ਨਾਲ ਪੜ੍ਹ ਹੀ ਨਹੀਂ ਸਕਦਾ। ਜ਼ਰੂਰੀ ਨਹੀਂ ਬੰਦਾ ਧਾਈਆਂ ਮਾਰ ਕੇ ਰੋਵੇ ਫਿਰ ਹੀ ਪੁਰਸ ਆਉਣਾ, ਛੜੀ ਹਾਏ ਕਰਦੇ ਰਹੋ। ਅਜ਼ੀਮ ਇਬਾਦਤ 'ਤੇ ਰੋਣ ਵਾਲੀ ਸ਼ਕਲ ਬਣਾਓ, ਫਿਰ ਵੀ ਅਜ਼ੀਮ ਇਬਾਦਤ 'ਤੇ ਮੈਂ ਬੜਾ ਮੁਤਮਿਨ ਜਿਹਾ ਜ਼ਾਕਿਰ। ਅੱਲਾ ਜ਼ਿੰਦਗੀ ਕਰੇ ਤੁਹਾਡੀ ਧੀਆਂ ਦੇ ਪਰਦੇ ਸਲਾਮਤ ਰਹਿਣ। ਖੁਦਾਰ ਪਿਓ ਦੀ ਸ਼ਹਾਦਤ ਦੇ ਬਾਅਦ ਖੁਦਾਰ ਪਿਓ ਦੇ ਖੁਦਾਰ ਪੁੱਤਰਾਂ ਮੌਤ ਕਬੂਲ ਕੀਤੀ, ਲੇਕਿਨ ਜ਼ੁਲਮ ਦੇ ਹੱਥ 'ਚ ਹੱਥ ਨਹੀਂ ਦਿੱਤਾ। ਦੋਵੇਂ ਸ਼ਹਿਜ਼ਾਦੇ ਕੈਦ ਹੋ ਗਏ, ਜਿਹਦੇ ਕੋਲ ਕੈਦ ਥੈਨ ਤਾਰੀਖ ਨੇ ਮਸ਼ਕੂਰ ਲਿਖਿਆ ਨਾਮ, ਦਰੋਗਾ ਜ਼ਿੰਦਾ ਮਸ਼ਕੂਰ। ਦੋਵੇਂ ਬੱਚੇ ਕੈਦ ਹੋ ਕੇ ਆਏ ਨਾ, ਜ਼ਾਲਮਾਂ ਨੇ ਮਸ਼ਕੂਰ ਨੂੰ ਆਖਿਆ, ਮਸ਼ਕੂਰ ਖਿਆਲ ਕਰੇ ਇਹਨਾਂ ਨੂੰ ਪਾਣੀ ਠੰਡਾ ਨਾ ਦੇਵੇ। ਸੁਣਿਆ ਹੀ ਨਹੀਂ ਤੁਸੀਂ, ਪਾਣੀ ਠੰਡਾ ਨਾ ਦੇਵੇ, ਖਾਣਾ ਗਰਮ ਨਾ ਦੇਵੇ, ਖਾਣਾ ਠੰਡਾ ਦੇਵੇ, ਪਾਣੀ ਗਰਮ ਦੇਵੇ। ਅਤੇ ਇਹਨਾਂ ਦੀਆਂ ਗੱਲਾਂ 'ਚ ਨਾ ਆਵੇ, ਬੱਚੇ ਗੱਲਾਂ ਬੜੀਆਂ ਕਰਦੇ ਨੇ। ਕੈਦ ਹੋ ਗਏ, ਕੈਦ ਦੇ ਦੌਰਾਨ ਅਲੈਦਾ ਅਲੈਦਾ ਸ਼ਹਿਜ਼ਾਦੇ ਕੈਦ ਹੋਏ ਹਨ, ਜਿਵੇਂ ਬਜ਼ੁਰਗ ਪੜ੍ਹਦੇ ਤਰਤੀਬ ਦੇ ਗਏ, ਜਿਵੇਂ ਬਜ਼ੁਰਗ ਅਲੈਦਾ ਅਲੈਦਾ ਸ਼ਹਿਜ਼ਾਦੇ ਕੈਦ ਥੈਨ, ਛੋਟੇ ਸ਼ਹਿਜ਼ਾਦੇ ਕੈਦ 'ਚ ਦੁਆ ਮੰਗੀ ਹੈ। ਅੰਮਾ ਜ਼ਹਰਾ ਤੁਸਾਂ ਜਾਣਦੇ ਹੋ ਬੇਗੁਨਾਹ ਕੈਦੀਆਂ ਹੈ, ਜਿਣਕਾਂ ਵਧੇ ਚਲੇਂਦੇ ਆ, ਹੋ ਸਕੇ ਤਾਂ ਸਾਡੀ ਮਦਦ ਨੂੰ ਆ। ਉਹਨੇ ਜ਼ਿਹਨ 'ਚ ਰਹਿ ਕੇ ਸ਼ਹਿਜ਼ਾਦੇ ਦੁਆ ਮੰਗੀ, ਅਤੇ ਦੁਆ ਕਿਹੜੇ ਰੰਗ ਨਾਲ ਮੁਸਤਜਾਬ ਹੋਈ ਹੈ। ਕਿਹੜੀ ਦੁਆ ਮੰਗੀ? ਅੰਮਾ ਅੰਮਾ ਜ਼ਹਰਾ ਬੇਗੁਨਾਹ ਕੈਦੀ ਆ, ਖਾਲੀ ਵੱਲਣ ਦਾ ਵਾਸਤੇ, ਹੋ ਸਕਦਾ ਕਿ ਸਾਡੀ ਮਦਦ ਨੂੰ ਆ। ਇਹਨੂੰ ਅੱਧ ਰਾਤ ਦਾ ਟਾਈਮ ਹੈ, ਮਸ਼ਕੂਰ ਦੇ ਘਰ ਕਿਸੇ ਮਸਤੂਰ ਦੇ ਰੋਣ ਦੀ ਆਵਾਜ਼ ਆਈ। ਅੱਲਾਹ ਅਕਬਰ, ਮਸ਼ਕੂਰ ਦੀ ਜ਼ਾਤ ਬੀਵੀ ਉੱਠੀ ਹੈ, ਰੋਕਿਆ ਦੀ ਕੌਣ ਹੈ ਅੱਧ ਰਾਤ ਵੇਲੇ ਸਾਡੇ ਘਰ 'ਚ ਰੋਣ ਵਾਲਾ? ਮੁੱਕੀ ਜਿਹੀ ਆਵਾਜ਼ ਆਈ ਹੈ, ਹੁਸੈਨ ਦੀ ਖਾਲੀ ਵੱਲੀ ਹੋਈ ਮਾਂ। ਮਸ਼ਕੂਰ ਦੀ ਬੀਵੀ ਆਪਣੇ ਸ਼ੌਹਰ ਨੂੰ ਪੁੱਛ, ਜਗਾ ਮਸ਼ਕੂਰ ਨੂੰ ਪੁੱਛ, ਸਾਰਿਆਂ ਨੂੰ ਖਾਣਾ ਦਿੱਤਾ, ਮੇਰੀ ਜੋੜੀ ਦਾ ਕਿਹੜਾ ਕਸੂਰ ਹੈ? ਮੇਰੀ ਜੋੜੀ ਕਿਉਂ ਭੁੱਲ ਗਈ ਹੈ? ਅੱਲਾਹ ਅਕਬਰ, ਬੀਵੀ ਆ ਕੇ ਜਗਾਏ, ਮਸ਼ਕੂਰ ਉੱਠੇ ਨਾ, ਕਿਉਂ ਜਗਾਏ ਅੱਧ ਰਾਤ ਵੇਲੇ? ਮਸ਼ਕੂਰ ਦੀ ਬੀਵੀ ਆਦੀ, ਤੈਂ ਕੋਈ ਜੋੜੀ ਕੈਦ ਕੀਤੀ ਹੈ? ਆਦਾ ਹਾਂ ਕੀਤੀ ਹੈ। ਉਹਨਾਂ ਨੂੰ ਖਾਣਾ ਦਿੱਤਾ ਹੈ? ਆਦਾ ਭੁੱਲ ਗਈ ਹੈ। ਸਦਕੇ ਭੁੱਲ ਗਈਆਂ, ਅਜੇ ਮੈਂ ਖਾਣਾ ਬਣੇ ਨਹੀਂ ਆ, ਉਹਨਾਂ ਨੂੰ ਖਾਣਾ ਪਹੁੰਚਾ। ਅੱਲਾਹ ਅਕਬਰ, ਖਾਣਾ ਤਿਆਰ ਕੀਤਾ, ਖਾਣਾ ਚਾ ਕੇ ਮਸ਼ਕੂਰ ਟੁਰਨ ਲੱਗਾ। ਬੀਵੀ ਹੱਕਲ ਦਿੱਤੀ ਹੈ, ਮਸ਼ਕੂਰ ਉਹਨਾਂ ਸ਼ਹਿਜ਼ਾਦਿਆਂ ਦੀ ਕੋਈ ਮਾਂ ਹੀ ਹੋ ਸੀ, ਅਗਰ ਤੂੰ ਇਜਾਜ਼ਤ ਦੇਵੇਂ ਮੈਂ ਮਾਂ ਬਣ ਕੇ ਲੱਗੀ ਆਵਾਂ। ਆਖੂ ਨਾ ਭੱਲਾ ਹੋਵੇ, ਮੈਂ ਸਦਕੇ ਥੀਵਾਂ, ਅਗਰ ਤੂੰ ਆਖੇ ਤਾਂ ਮੈਂ ਮਾਂ ਬਣ ਕੇ ਲੱਗੀ ਆਵਾਂ। ਮਸ਼ਕੂਰਾ ਦਾ ਮੇਰੇ ਨਾਲ ਮੀਆਂ ਬੀਵੀ ਖਾਣਾ ਚਾ ਕੇ ਟੁਰਨ ਲੱਗੇ, ਛੋਟੀਆਂ ਛੋਟੀਆਂ ਧੀਆਂ ਇਵੇਂ ਦਾਮਨ ਨੂੰ ਹੱਥ ਪਾ ਕੇ ਆ ਦੀ, ਬਾਬਾ ਉਹਨਾਂ ਸ਼ਹਿਜ਼ਾਦਿਆਂ ਦੀਆਂ ਕੋਈ ਭੈਣਾਂ ਹੀ ਹੋ ਸਨ? ਜੇ ਇਜਾਜ਼ਤ ਦਿਓ ਅਸਾਂ ਭੈਣਾਂ ਬਣ ਕੇ ਲੱਗੀਆਂ, ਭਲਾ ਹੋਵੇ ਭੈਣਾਂ ਬਣ ਕੇ ਲੱਗੀਆਂ। ਆਓ ਮੇਰਾ ਬੇਟਾ, ਦੋਵੇਂ ਮੀਆਂ ਬੀਵੀ ਧੀਆਂ ਨੂੰ ਨਾਲ ਰਲਾ ਕੇ ਆਏ। ਮੈਂ ਸਦਕੇ ਹੋਇਆਂ ਵੱਡੇ ਸ਼ਹਿਜ਼ਾਦੇ ਦੇ ਜ਼ਿੰਦਾਨ ਵਾਲਾ ਤਾਲਾ ਲਾਏ, ਬਾਹਰ ਗਿਣ ਆਏ, ਖਾਣਾ ਰੱਖੇ, ਸ਼ਹਿਜ਼ਾਦੇ ਖਾਣਾ ਖਾ, ਇਵੇਂ ਹੱਥ ਬੱਧੇ ਨੇ, ਮੈਂ ਮਾਫ਼ੀ ਮੰਗਦਾ, ਮੈਂ ਭੁੱਲ ਗਿਆ। ਉਸ ਵੇਲੇ ਵੱਡਾ ਸ਼ਹਿਜ਼ਾਦਾ ਰੋ ਕੇ ਆਦਾ, ਮਸ਼ਕੂਰ ਜਿਨ੍ਹਾਂ ਦੇ ਭੀਰਾ ਮਰ ਵੰਜਣ ਖਾਣੇ ਚੰਗੇ ਨਹੀਂ ਲੱਗਦੇ। ਅੱਲਾਹ ਅਕਬਰ, ਮਸ਼ਕੂਰ ਰੋ ਕੇ ਆਦਾ, ਹੈ ਸ਼ਹਿਜ਼ਾਦਾ ਕਿਆ ਦਾ ਪੀ, ਤੇਰਾ ਭੀਰਾ ਮਰ ਗਏ? ਸਹੀਦਾਦਨ ਮੈਂ ਕਾਫ਼ੀ ਹਕਲਾਂ ਦਿੱਤੀਆਂ, ਮੇਰੇ ਨਾਲ ਭੁਲੇਂਦਾ ਨਹੀਂ। ਜਲਦੀ ਦੇ ਨਾਲ ਤਾਲਾ ਲਹਾਏ, ਡਿੱਠਾ ਕਿ ਆਏ ਛੋਟਾ ਭੀਰਾ, ਛੋਟਾ ਸ਼ਹਿਜ਼ਾਦਾ ਗਸ਼ ਦੀ ਹਾਲਤ 'ਚ।
ਇਵੇਂ ਨਬਜ਼ਾਂ 'ਤੇ ਹੱਥ ਰੱਖ ਕੇ ਰੋ ਕੇ ਆਦਾ ਹੈ, ਸ਼ਹਿਜ਼ਾਦਾ ਰੋ ਨਹੀਂ, ਤੇਰਾ ਵੀਰਾ ਜ਼ਿੰਦਾ ਹੈ ਗਸ਼ ਦੀ ਹਾਲਤ 'ਚ। ਸ਼ਹਿਜ਼ਾਦਾ ਇਹਦੇ ਜਗਾਵਣ ਦਾ ਕੋਈ ਤਰੀਕਾ? ਉਸ ਵੇਲੇ ਸ਼ਹਿਜ਼ਾਦਾ ਰੋ ਕੇ ਆਦਾ ਆਪਣੀ ਜ਼ਾਲ ਨੂੰ ਆਖ, ਥੋੜ੍ਹੀ ਜਿਹੀ ਦੇਰ ਵਾਸਤੇ ਸਾਡੀ ਮਾਂ ਬਣ ਜਾ। ਮੇਰੇ ਸਦਕੇ ਥੀ ਨਾ ਉਸ ਵੇਲੇ ਮਾਈ ਮਿਆਦ ਬਦ ਕਰੀ, ਮੈਂ ਤਾਂ ਤੁਹਾਡੀ ਮਾਂ ਦੀ ਨੌਕਰਾਣੀ ਹਾਂ। ਨਹੀਂ, ਥੋੜ੍ਹੀ ਦੇਰ ਵਾਸਤੇ ਸਾਡੀ ਮਾਂ ਬਣ ਜਾ, ਮੈਂ ਕੋਈ ਫਿਰਾ ਜਗਾ ਦੇ, ਮੈਂ ਤੇਰੀ ਜੰਨਤ ਅਜ਼ਾ। ਅੱਲਾਹੁ ਅਕਬਰ, ਜੰਨਤ ਅਜ਼ਾ ਮੰਨੀ। ਉਸ ਵੇਲੇ ਮਾਈ ਜਲਦੀ ਦੇ ਨਾਲ ਸ਼ਹਿਜ਼ਾਦੇ ਦਾ ਸਰ ਚਾ ਕੇ ਝੋਲੀਏ 'ਚ ਰੱਖਿਆ, ਇਵੇਂ ਹੱਥ ਦੀ ਕੰਘੀ ਬਣਾ ਕੇ ਆਹਿਸਤਾ ਆਹਿਸਤਾ ਵਾਲਾਂ 'ਚ ਫੇਰ ਕੇ, ਮਾਈ ਰੋ ਕੇ ਆਦੀ ਲਾਲ ਜਾਗਿਆ ਮਾਂ ਮਿਲਣ ਆਈ, ਸ਼ਹਿਜ਼ਾਦਾ ਨਹੀਂ ਜਾਗਿਆ ਵਾ ਥੱਕਣ ਦਿੱਤੀ ਵੇ ਲਾਲ ਜਾਗਿਆ ਮਾਂ ਮਿਲਣ ਆਈ, ਕੋਈ ਆਵਾਜ਼ ਨਹੀਂ ਆਇਆ, ਛੋਟੀਆਂ ਛੋਟੀਆਂ ਮਸ਼ਕੂਰ ਦੀਆਂ ਧੀਆਂ ਪੈਰਾਂ ਦੀਆਂ ਤਲੀਆਂ ਮਲੀਆਂ ਰੋ ਕੇ ਆਦੀਆਂ, ਵੀਰ ਭੈਣਾ ਈਦ ਮੰਗਣਾ ਅਲੀ। ਅੱਲਾਹੁ ਅਕਬਰ, ਅੱਲਾਹੁ ਅਕਬਰ। ਅੰਮਾ ਮਾਂ ਕਰਦਾ ਉੱਠਿਆ ਏ, ਮਸ਼ਕੂਰ ਦੀ ਬੀਵੀ ਹੱਥ ਜੋੜ ਕੇ ਆਦੀ, ਮੈਂ ਤਾਂ ਤੁਹਾਡੀ ਮਾਂ ਦੀ ਕਨੀਜ਼ਾ। ਮਸ਼ਕੂਰ ਖਾਣਾ ਖਵਾਏ, ਹੱਥ ਬਦਨ, ਸ਼ਹਿਜ਼ਾਦਾ ਮੈਨੂੰ ਹੁਣ ਪਤਾ ਲੱਗਾ ਤੁਸਾਂ ਮੁਸਲਮ ਦੀ ਜੋੜੀ ਹੋ, ਮੇਰੀ ਸਹਿਣ ਦੇ ਲਾਲ ਹੋ, ਹੁਣੇ ਹੁਣੇ ਮਦੀਨੇ ਦੇ ਪਾਸੇ ਕਾਫਲਾ ਰਵਾਨਾ ਹੋਇਆ, ਰਲ ਵੰਜੋ ਮੱਤਾਂ ਜੀਂਦੇ ਮਾਂ ਨੂੰ ਮਿਲੋ। ਅਫਸੋਸ, ਮਸ਼ਕੂਰ ਤਾਂ ਆਜ਼ਾਦ ਕਰ ਦਿੱਤੇ, ਲੇਕਿਨ ਅਫਸੋਸ ਕਾਫਿਲਾ ਦੂਰ ਨਿਕਲ ਚੁੱਕਾ, ਮੁਸਲਮ ਦੀ ਜੋੜੀ ਕੂਫੇ ਦੀਆਂ ਗਲੀਆਂ 'ਚ ਰੁਲਦੀ ਰਹੀ ਹੈ ਬਿਲਕੁਲ ਨਜ਼ਦੀਕ ਤੋਂ। ਅੱਲਾਹੁ ਅਕਬਰ, ਤਕਦੀਰ ਘੇਰ ਕੇ ਹਾਰਸ ਕਮੀਨੇ ਦੇ ਘਰ ਘਿੰਨ ਆਈ ਹੈ, ਹਾਰਸ ਦੀ ਲਾਨਤ ਬੇਸ਼ੁਮਾਰ, ਹਾਰਸ ਦੀ ਬੀਵੀ ਮੋਮਨ ਆਈ, ਸ਼ਹਿਜ਼ਾਦਿਆਂ ਨੂੰ ਦੇਖ ਕੇ ਆਦੀ ਚੰਨ ਨਾਲੋਂ ਸੋਹਣੇ ਸ਼ਹਿਜ਼ਾਦੇ, ਕਿਸ ਮਾਂ ਦੀ ਝੋਲੀ ਬਰਬਾਦ ਕੀਤੀ ਵਧੇ। ਛੋਟਾ ਸ਼ਹਿਜ਼ਾਦਾ ਰੋ ਕੇ ਆਦਾ, ਮਾਈ ਜੇ ਕੋ ਜ਼ਾਤ ਦੱਸਦੇ ਆ ਉਹ ਜ਼ੁਲਮ ਕਰਦੇ, ਮਾਈ ਰੋ ਕੇ ਆਦੀ ਮੈਨੂੰ ਜ਼ਾਤ ਦੱਸੋ ਮੈਂ ਜ਼ੁਲਮ ਨਾ ਕਰੇ ਸਾਂ, ਮੈਨੂੰ ਅੱਬਾਸ ਦੀ ਕਸਮ, ਅੱਬਾਸ ਦਾ ਨਾਮ, ਮੈਂ ਕੂਕਾ ਮਾਰ ਕੇ ਰੋ ਕੇ ਆਦਨ, ਮਾਈ ਜਿੰਨੀਆਂ ਸਮਾਨਤਾ ਦੇਣੀਏ ਉਸ ਦੇ ਸਕੇ ਬਣ ਜੇ ਆਏ, ਅਸਾਂ ਰੁਕਈਆ ਦੇ ਲੈ ਲੈ ਅਸਾਂ ਮੁਸਲਮ ਦੀ ਜੋੜੀ। ਮਾਈ ਰੋ ਕੇ ਆਦੀ ਭਾਵੇਂ ਤਾਂ ਮੈਂ ਉਜੜ ਗਈ ਹਾਂ, ਮੇਰੇ ਮੁਰਸ਼ਦ ਅੱਬਾਸ ਦੀ ਜੋੜੀ, ਅੱਬਾਸ ਦੇ ਬਣੇ ਜੋ ਮੁਸਲਮ ਦੀ ਜੋੜੀ, ਰੁਕਈਆ ਦੇ ਲਾਲ, ਮਾਈਆ ਦੀ ਇਹ ਘਰ ਤੁਹਾਡੀ ਦੌਲਤ, ਤੁਹਾਡੇ ਮਾਮੇ ਅੱਬਾਸ ਇਹੋ ਘਰ ਸਕ ਬਣਵਾ ਕੇ, ਇਹ ਘਰ ਤੁਹਾਡੀ ਦੌਲਤ, ਛਾਤੇ ਘਿੰਨ ਆਈਏ, ਕਮਰੇ 'ਚ ਦੋ ਬਿਸਤਰ ਬਣਾਏ ਨੇ, ਵੱਡਾ ਸ਼ਹਿਜ਼ਾਦਾ ਰੋ ਕੇ ਆਦਾ, ਮਾਈ ਦੋ ਨਹੀਂ ਬਿਸਤਰ ਇੱਕ ਬਣਾ। ਸ਼ਹਿਜ਼ਾਦੇ ਥੱਕੇ ਹੋਏ ਮਾਲੂਮ ਹੁੰਦੇ ਹੋ, ਅਲਹਿਦਾ ਅਲਹਿਦਾ ਆਰਾਮ ਕਰ ਲਓ, ਨਹੀਂ ਮਾਈ ਬਿਸਤਰ ਅੱਲਾ ਦਾ ਨਾ ਹੀ ਇੱਕ ਬਣਾ, ਇਹ ਮੇਰਾ ਛੋਟਾ ਵੀਰਾ ਹੈ, ਵਤਨ ਤੇ ਮਾਂ ਦੇ ਰਲੇ ਸਮਝਦਾਰੀ ਹੈ, ਪਰਦੇਸ 'ਚ ਪਿਓ ਦੇ ਰਲੇ ਸਮਝਦਾਰੀ ਹੈ, ਜਿਹੜਾ ਦਾ ਬਾਬਾ ਮਰ ਗਏ ਮੇਰਾ ਵੀਰਾ ਮੇਰੇ ਰਲੇ ਸਮਝ। ਮੈਂ ਸਦ ਕਿਉਂ, ਮੇਰੀ ਤਵੱਕੋ ਤੋਂ ਜ਼ਿਆਦਾ ਸੋਹਣਾ ਸ਼ਾਇਦ ਸੁਣ ਲਓ, ਬਸ ਥੋੜ੍ਹਾ ਜਿਹਾ ਹਿੱਸਾ ਹੋਰ। ਅੱਲਾਹੁ ਅਕਬਰ, ਕੀ ਆ ਸਾਹਮਣਾ ਹੀ ਸ਼ਹਿਜ਼ਾਦਿਆਂ, ਬਿਸਤਰ 'ਤੇ ਲੇਟੇ ਹੋਏ, ਅੱਧ ਰਾਤ ਵੇਲੇ ਕਮੀਨਾ ਘਰ ਆਏ, ਖੁਦਾ ਦੀ ਲਾਨਤ ਹੋਏ, ਇਸ ਦੀ ਬੀਵੀ ਅੱਗੋਂ ਰੋਟੀ ਰੱਖੀ ਹੈ, ਖਾਣਾ ਰੱਖਿਆ ਤਾਂ ਨਾ ਖਾਂਦਾ, ਕਿਉਂ ਨਹੀਂ ਖਾਂਦਾ, ਰੁਪਈਆ ਦੀ ਜੋੜੀ ਨਹੀਂ ਲੱਭਦੀ, ਮੁਸਲਮ ਦੀ ਜੋੜੀ ਨਹੀਂ ਲੱਭਦੀ, ਕਿਆ ਕਰੇ ਸੀ, ਕਤਲ ਕਰੇ ਸਾਂ, ਕਿਉਂ ਇਨਾਮ ਦਾ ਲਾਲਚ,
ਉਸ ਵੇਲੇ ਇਸਦੀ ਜ਼ਾਲ ਡੇ ਕੇ ਆਦੀ ਹੈ ਅਬਾਸ ਦੇ ਅਹਿਸਾਨ ਭੁੱਲ ਗਏ ਇਹ ਜਿਹੜੇ ਮਕਾਨ 'ਚ ਬੈਠੇ ਨੇ ਅਬਾਸ ਸਾਹਿਬ ਕੋ ਬਣਵਾ ਕੇ ਦਿੱਤਾ ਹੈ ਆਦਾ ਮੈਂ ਕੁਝ ਯਾਦ ਨਹੀਂ ਇਨਾਮ ਦਾ ਲਾਲਚ ਮੈਂ ਸਦਕੇ ਥੀਵਾਂ ਅੱਜ ਨੇ ਬਹਿਸ ਪਈ ਆਉਂਦੀ ਆਈ ਜਾਂ ਛੋਟੇ ਸ਼ਹਿਜ਼ਾਦੇ ਕੋ ਬਾਬਾ ਖਾਬ 'ਚ ਮਿਲੇ ਬਾਬਾ ਬਾਬਾ ਕਰਕੇ ਉੱਠੇ ਵੱਡਾ ਚੁੱਪ ਕਰਦਾ ਹੈ ਛੋਟਾ ਚੁੱਪ ਨਹੀਂ ਕਰਦਾ ਰੋਂਦਾ ਪੀਆ ਹੈ ਇਹ ਕਮੀਨਾ ਦਾ ਸਾਡੇ ਘਰ 'ਚੋਂ ਬੱਚਿਆਂ ਦੇ ਰੋਵਣ ਦੀ ਆਵਾਜ਼ ਬਹਾਨਾ ਕੀਤਾ ਗਵਾਂਢੀਆਂ ਦੇ ਬਾਲ ਉਸ ਆਦਾ ਨਹੀਂ ਸਾਡੇ ਘਰ 'ਚੋਂ ਆਵਾਜ਼ ਆਉਂਦੀ ਪਈ ਹੈ ਚਾਬੀ ਡੇ ਵੱਧ ਬਹਾਨਾ ਕੀਤਾ ਕਿੱਥੇ ਹੀ ਰੱਖ ਬੈਠੀਆਂ ਇਸ ਤਲਵਾਰ ਮਾਰੀ ਹੈ ਬੀਵੀ ਨੂੰ ਕਤਲ ਕੀਤਾ ਹੈ ਪੱਥਰ ਦੀ ਬੜੀ ਚਾਹ ਕੇ ਸੀੜੀਆਂ ਚੜ੍ਹਨਾ ਸ਼ੁਰੂ ਕੀਤਾ ਹੈ ਤਾਲਾ ਤੋੜਨਾ ਸ਼ੁਰੂ ਕੀਤਾ ਹੈ ਬਜ਼ੁਰਗ ਪੜ੍ਹਦੇ ਉਹਨਾਂ ਨੇ ਤਾਲੇ 'ਤੇ ਪੱਥਰ ਨਾ ਹੀ ਲੱਗਦਾ ਸ਼ਹਿਜ਼ਾਦਿਆਂ ਦੇ ਹੱਥ ਲੱਗਦਾ ਪੀਏ ਤਾਲਾ ਟੁੱਟਾ ਹੈ ਤਾਲਾ ਤੋੜ ਕੇ ਅੰਧਾਰੇ 'ਚ ਹੱਥ ਮਰੇ ਦਾਂਦ ਮੈਂ ਸਦਕੇ ਆਇਆ ਡੂਵੇਂ ਹੱਥ ਕਮੀਨੇ ਦੇ ਸ਼ਹਿਜ਼ਾਦਿਆਂ ਦੇ ਸਰਾਂ 'ਤੇ ਆਏ ਨਾ ਮਲੂਟੇ ਜੇ ਸ਼ਹਿਜ਼ਾਦੇ ਐਨ ਹੱਥ ਨਾਲ ਚਵੀ ਆਏ ਮੈਂ ਸਦਕਿਓ ਆਇਆ ਵੱਡਾ ਸ਼ਹਿਜ਼ਾਦਾ ਹੱਥ ਜੋੜ ਕੇ ਆਦੇ ਮੈਂ ਯਤੀਮ ਮੀਆਂ ਤੇ ਅਸੀਰ ਮੀਆਂ ਮਨ ਰੱਬ ਦੇ ਨਾਮ ਸਵਾਲੇ ਕਰ ਬੇਸ਼ੱਕ ਜ਼ੁਲਮ ਮੈਂ ਹਾਜ਼ਰ ਹਾਂ ਮੇਰੇ ਵੀਰ ਦੇ ਛੋੜ ਦੇ ਸਦਕੇ ਜਿਹੜੇ ਵੇਲੇ ਇਸ ਕਮੀਨੇ ਦਾ ਜ਼ੁਲਮ ਵੱਧਦਾ ਹੈ ਉਸ ਵੇਲੇ ਛੋਟਾ ਸ਼ਹਿਜ਼ਾਦਾ ਜਿਹੜੇ ਪਾਸੇ ਮਾਈ ਉਸ ਪਾਸੇ ਮੂੰਹ ਕਰਕੇ ਆਦੇ ਨਿਤ ਮਾਣ ਕਰੇ ਦੀ ਹਾਵੇ ਅੰਮਾ ਸਾਡੇ ਸਾਹਮਣੇ ਪੇਕੇ ਘਰ ਦਾ ਮੇਰੇ ਵੀਰ ਅਬਾਸ ਦੇ ਰੋਬ ਕਨੂੰ ਆਈ ਸ਼ਾਮ ਤੇ ਕੂਫਾ ਬਸ ਜਿਵੇਂ ਬਜ਼ੁਰਗਾਂ ਦਾ ਮੈਂ ਇੱਕ ਬਜ਼ੁਰਗ ਕੋਲੋਂ ਜੁਮਲਾ ਸੁਣੇ ਮੌਲਾ ਦੀ ਕਸਮੇ ਅਗਰ ਸਮਝ 'ਚ ਆ ਗਿਆ ਤਾਂ ਬਿਸਤਰ 'ਤੇ ਰੋਵਣ ਵਾਸਤੇ ਵੀ ਕਾਫੀ ਹੋ ਸੀ ਡੀਂ ਚੜ੍ਹਿਆ ਈਦ ਦਾ ਡੀਂ ਲੋਕ ਆਪਣੀਆਂ ਆਪਣੀਆਂ ਕੁਰਬਾਨੀਆਂ ਲੈ ਕੇ ਘਰਾਂ 'ਚੋਂ ਨਿਕਲਦੇ ਭੈਣ ਇਹ ਮੁਸਲਿਮ ਦੀ ਜੋੜੀ ਨੂੰ ਲੈ ਕੇ ਨਿਕਲਦਾ ਅੱਲਾਹ ਅਕਬਰ ਭਲਾ ਹੋਵੇ ਜਿਹਨਾਂ ਨੂੰ ਸਮਝ ਆਈ ਲੋਕ ਆਪਣੀਆਂ ਆਪਣੀਆਂ ਕੁਰਬਾਨੀਆਂ ਗਿਣ ਕੇ ਘਰਾਂ 'ਚੋਂ ਨਿਕਲਦੇ ਪੈਨ ਇਹ ਮੁਸਲਿਮ ਦੀ ਜੋੜੀ ਕੋ ਦਰਿਆ ਤੇ ਘਿੰਨਾ ਏ ਜ਼ੁਲਮ ਕਰੇ ਦਾਨ ਵੱਡਾ ਸ਼ਹਿਜ਼ਾਦਾ ਰੋ ਕਿਆ ਦਾ ਜ਼ਾਲਿਮਾ ਮੇਰੇ ਭਰਾ ਕੋ ਇੱਥ ਨ ਮਾਰ ਤਾਂ ਮੇਰੀ ਮਾਂ ਦੀ ਚੁੰਮਣ ਦੀ ਜਾਈ ਮੇਰੇ ਭਰਾ ਕੋ ਇੱਥ ਨ ਮਾਰ ਮੇਰੀਆਂ ਭੈਣਾਂ ਦੇ ਚੁੰਮਣ ਦੀ ਜਾਈ ਦਰਿਆ ਤੇ ਘਿਨਾ ਇਸ ਤੋਂ ਐਸਨ ਤਰੀਕੇ ਨਾਲ ਪਾਣੀ ਨਹੀਂ ਸਕਦਾ ਵੱਡੇ ਸ਼ਹਿਜ਼ਾਦੇ ਕੋ ਕਤਲ ਕੀਤਾ ਲਾਸ਼ ਚਾਹੀਏ ਦਰਿਆ 'ਚ ਸੱਟੀਏ ਵਾਪਸ ਜਵਲ ਲੈ ਹਾਲਤ ਕਿਹੜੀ ਡਿੱਠੀ ਏ ਛੋਟਾ ਸ਼ਹਿਜ਼ਾਦਾ ਵੱਡੇ ਭਰਾ ਦਾ ਸਰ ਝੋਲੀਏ 'ਚ ਪਾਈ ਬੈਠਾ ਭਰਾ ਦਾ ਖੂਨ ਆਪਣੇ ਮੂੰਹ ਤੇ ਮਲੇਂਦਾ ਬੈਠਾ ਪਾਸੇ ਨਾਲੋਂ ਆਵਾਜ਼ ਆਈ ਵਲਾਲ ਰੁੱਲ ਗਏ ਮਾਂ ਦੀ ਆਵਾਜ਼ ਛੋਟੇ ਸ਼ਹਿਜ਼ਾਦੇ ਨੇ ਮੁੱਦਤ ਬਾਅਦ ਸੁਣੀ ਜ਼ਾਲਮ ਦੇ ਪਾਸੇ ਵੇ ਕੇ ਸ਼ਹਿਜ਼ਾਦਾ ਰੋਕਿਆ ਦੋ ਤੂੰ ਪਰਦਾ ਕਰ ਹਾਰਿਸ ਜ਼ਾਲਮ ਮੈਂ ਕੁਆਂ ਮਣੀ ਕੋਲ ਬੁਲਾਵਣ ਦੇ ਹਏ ਤੂੰ ਪਰਦਾ ਕਰ ਸਦਕੇ ਪਾਸੇ ਹੱਥ ਜੋੜ ਕੇ ਛੋਟਾ ਸ਼ਹਿਜ਼ਾਦਾ ਰੋਕਿਆ ਦੇ ਮੇਰੇ ਆਖਣ ਤੇ ਤੈਂ ਹਟਣਾ ਨਹੀਂ ਤੂੰ ਕਤਲ ਕਰਨ ਤੋਂ ਰੁਕਣਾ ਨਹੀਂ ਓ ਜਿਵੇਂ ਕੈਦਾਂ ਵਿੱਚ ਅਸਾਂ ਰੁਲਦੇ ਰਹੇ